इस वक्त कैनेडा दे तीन सूबियां विच चोणां दा माहौल है। तो जेकर ब्रिटिश कोलंबिया सूबे की गल की जाए जिथे अपने भाईचारे का भी काफ़ी ज़्यादा ध्यान केंद्रित रहिंदा, तो भाईचारे के बहुत सारे लोग चोणां दे विच हिस्सा भी लेंदे आ, बहुत सारे अपने भाईचारे के उम्मीदवार भी ने, उत्थे मुद्दे बहुत सारे ने। तो इन्हां मुद्दों के दौरान ही एक डिबेट जिहड़ी बीती रात हुई गरवाल साहब, जिहदे विच बीसी एनडीपी दे लीडर डेविड एबी ते बीसी कंजरवेटिव दे जॉन रस्टर ते बीसी ग्रीन दी सोनिया उन्हां ने शिरकत की। कुल मिला के ये बहस किस तरह की रही, तुसीं इहनूं किस नज़रिए तों देखदे हो, क्योंकि बहस काफ़ी महत्वपूर्ण हो जाती है जदों चोणां दा दिन नेड़े होवे। बिल्कुल तुहाडी गल बिल्कुल सही है। देखो ये 90 मिनट की डिबेट सीगी तिना लीडरां दे विच, ते इहनूं मॉडरेट कीता सीगा एंगस रीड दी प्रेजिडेंट साची कर्ल ने। ते ओवरऑल डिबेट काफ़ी सिविल सीगी, ते कोई इन्ना बड़ा फायरवर्क्स नहीं चलिया, भूंड पटाके नहीं चले, ते कोई ना ही नॉकआउट पंच होया। ते पर डिबेट दे विच अटैम्प्ट ए सीगी कि उन्हां लोकां नूं अपील करना जिहड़े अनडिसाइडेड वोटर्स ने, ते फिर दूसरा कि ओपरचुनिटी लभनी कि अपने ओपोनेंट नूं किस तरीके नाल अटैक करके उहदे नालों अपने आप नूं डिफरेंट शो किया जा सके। डिबेट बहुत वधिया सीगी, ते इहदे विच एक्चुअली जे देखा जाए तो थोड़ा जिहा डिफिकल्ट जरूर आ लभना कि किने डिबेट जीती है, पर मेरे ख्याल मुताबिक डेविड एबी उन्होंने डिबेट जीती है, क्योंकि पॉलिसी के पॉइंट ऑफ व्यू नाल उन्होंने अपनी पॉलिसी के उत्ते स्टक रहे हैं, तो पॉलिसी उन्होंने वधिया तरीके नाल अपनी एनडीपी की पॉलिसी नू एटीकुलेट किया, वधिया तरीके नाल एक्सप्लेन किया, तो पार्टी की पॉलिसी के उत्ते केंद्रित रहे हैं। तो फिर उन्होंने अपने आप नू दूजे कैंडीडेट्स नालों वख भी शो किया, डिफरेंशिएट वधिया किया। जिहड़े हॉट बटनस ने इलैक्शन दे विच उन्हां दे उत्ते उह केंद्रित भी रहिंदे रहे ने, ते नाल दी नाल उन्होंने जिहड़े ओपोनेंट्स से उन्हां दी क्रेडिबिलिटी दे उत्ते अटैक करदे रहे ने, खास तौर पर जॉन रस्टर नू एज ए फ्लिप फ्लॉप कैंडीडेट, जां फिर उन्हां दा लिबरल पार्टी दा जिहड़ा 16 साल दा रैकर्ड सी जदों गवर्नमेंट सी उन्हां दे उत्ते अटैक करना, ते उन्हां दी क्रेडिबिलिटी जां उन्हां दे उत्ते जिहड़ा ट्रस्ट लोग कर सकदे ने उन्हां इशूज दे उत्ते उन्होंने अटैक किया। ते डेविड एबी ने एक्चुअली शुरू किया जदों उन्होंने कॉमेंट किए गए ने तां लीडरशिप दे उत्ते, क्योंकि एनडीपी दे जदों एनडीपी ने टेक ओवर किया तां इन्हां कोले 6 बिलियन दा सरपलस सी जी, हुण ओह सरपलस डिसअपीयर हो चुक्या, इस करके लोग भी परेशान ने, ते ओपोजिशन भी इहदा एडवांटेज लैंदी है। ते पर उन्होंने कहा कि कोविड तो बाद लोग सर्विसिज चाहते ने, कट्स नहीं चाहते जी, इस दे उत्ते उन्होंने अपने आप नूं डिफेंड किया। ते नाल दी नाल उन्होंने ईवन मॉडरेट ने भी कहा कि जॉन रस्टर नूं कहा कि तुसी टू मच एक्सट्रीम हो, वैक्सीनेशन नूं नहीं मानते, क्लाइमेट चेंज नूं नहीं मानते, ते पर उन्होंने कहा कि वह लेजर फोकस ने लोगों के उत्ते। ते मॉडरेटर ने कहा कि जिहड़ियां तुसी पॉलिसीज जस्टन जॉन रस्टर नूं कहा कि जिहड़ियां तुसी कंजरवेटिव बीसी वाले पॉलिसीज लैके आए हो, बहुतियां उन्हां दे विचों जुरिसडिक्शन है जिहड़ी ओह फैडरल गवर्नमेंट दे अधीन आउंदी है, ते जिस तरह पेपर स्ट्रा नूं रिमूव करना, कार्बन टैक्स नूं करना, जां कई तरह के बैरियर नूं टैकल करना, तां उहनां ने उहदे ते बहुता सक्सैसफुली अपने आप नूं डिफेंड नहीं किया। जिहड़े मेन मुद्दे सीगे तेजा जी उहदे विच हैल्थ केयर सी, क्योंकि बीसी दे विच हैल्थ केयर दा मुद्दा काफ़ी इंपोर्टेंट है। वैसे तो आल ओवर कैनेडा च जां तिना प्रोविंसिस जिथे भी इलैक्शनां हो रहीयां ने कैनेडा दे विच हैल्थ केयर का मुद्दा इंपोर्टेंट है, क्योंकि कैनेडा च ओवरऑल हैल्थ केयर काफ़ी डिटीरियोरेट होया जदों तो पाल मार्टन जदों फाइनेंस मिनिस्टर सी उन्होंने प्रोविंसिस दे उत्ते सीरियस कट्स लाए सीगे, उस तों बाद हैल्थ केयर दी जिहड़ी सर्विसिज ने उह निगर दियां गईयां ने। सो उहदे ते मेन मुद्दा सी, ते उहदे ते डेविड एबी ने कहा कि हाई हैल्थ केयर क्वालिटी नूं बरकरार रखण लई वचनबद्ध ने, पर शॉर्टेज आ हैल्थ केयर वर्करस दी उहनूं टैकल करन दे लई उह नवीआं जुगतां लैके आ रहे ने, नवीआं पॉलिसीज लैके आ रहे ने। ते रस्टर दी जिहड़ी प्लैन आ, जॉन रस्टर दी बीसी कंजरवेटिव दी प्लैन, उहदे जिहड़ी कॉस्ट वधाउणी आ, ते कॉस्ट उन्होंने एलीगेशन लाई बीसी कंजरवेटिव दे उत्ते कि उन्होंने पॉलिसी दे विच अपनियां कॉस्ट नूं इलैबोरेट नहीं किया, कॉस्ट नूं डिफाइन नहीं किया कि कॉस्ट किन्ना करेगी ते पैसे कित्थों आउणगे। सो इहदे विच इदां लगदा कि डेविड एबी सक्सैसफुल रहे ने, ते नाल दी नाल उन्होंने सीनियर दे इशूज जिहड़े ने, क्योंकि सीनियर दे उत्ते काफ़ी खर्चा होना, उहदे ते भी उन्होंने किंतु परंतु किते ने। जॉन रस्टर ने कहा कि वह 3.8 बिलियन डॉलर एड करनगे,
ਸੋ ਕਿੱਥੋਂ ਪੈਡ ਕਰਨੇ ਨੇ ਉਹਦੇ ਬਾਰੇ ਉਹਨਾਂ ਨੇ ਸੈਟਿਸਫੈਕਟਰੀ ਕੋਈ ਕਲੂ ਨਹੀਂ ਦਿੱਤਾ, ਕੋਈ ਆਂਸਰ ਨਹੀਂ ਕੀਤਾ। ਅਤੇ ਵੈਸੇ ਕਿਹਾ ਉਹਨਾਂ ਨੇ ਕਿ ਉਹ ਲੌਂਗ ਟਰਮ ਫੈਸਿਲਿਟੀਜ਼ ਬਿਲਡ ਕਰਨਗੇ, ਟੈਕਸ ਕ੍ਰੈਡਿਟ ਦੇਣਗੇ, ਸਰਵਿਸਿਜ਼ ਨੂੰ ਐਕਸਪੈਂਡ ਕਰਨਗੇ, ਪੈਸੇ ਕਿੱਥੋਂ ਆਉਣਗੇ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ। ਅਤੇ ਫਿਰ ਹਾਊਸਿੰਗ ਦਾ ਇਸ਼ੂ ਮੁੱਦਾ ਵੀ ਕਾਫੀ ਇੰਪੋਰਟੈਂਟ ਰਿਹਾ। ਬੀ ਸੀ ਦੇ ਵਿੱਚ ਹਾਊਸਿੰਗ ਨੂੰ ਲੈ ਕੇ ਕਾਫੀ ਵਾਦ ਵਿਵਾਦ ਹੈ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਬੀ ਸੀ ਫਾਸਟੈਸਟ ਗਰੋਇੰਗ ਪ੍ਰੋਵਿੰਸ ਹੈ ਅਤੇ ਇਹਦੇ ਵਿੱਚ ਪਾਪੂਲੇਸ਼ਨ ਕਾਫੀ ਗਰੋ ਕੀਤੀ ਹੈ, ਇਸ ਕਰਕੇ ਹਾਊਸਿੰਗ ਦੇ ਚੈਲੇਂਜਸ ਆਏ ਨੇ। ਰਸਟਰ ਨੇ ਕਿਹਾ ਬੀ ਸੀ ਕੰਸਰਵੇਟਿਵ ਵੱਲੋਂ ਕਿ ਦੋਵਾਂ ਦੇ ਵਿੱਚੋਂ ਇੱਕ ਯੂਥ ਬੀ ਸੀ ਛੱਡ ਕੇ ਜਾਣ ਲਈ ਤਤਪਰ ਹੋਇਆ ਪਿਆ। ਅਤੇ ਜਿਹੜੀਆਂ ਰਿਸਟ੍ਰਿਕਸ਼ਨਸ ਲਾਈਆਂ ਗਈਆਂ ਨੇ ਸ਼ੋਰਟ ਟਰਮ ਰੈਂਟਰ ਦੇ ਉੱਤੇ ਲਾਉਣਗੇ ਜਾਂ ਰੈਂਟਿੰਗ ਦੇ ਉੱਤੇ ਕੈਪ ਲਾਉਣਗੇ, ਅਤੇ ਡੇਵਿਡ ਐਬੀ ਦੇ ਉੱਤੇ ਉਹਨਾਂ ਨੇ ਐਲੀਗੇਸ਼ਨ ਲਾਈ ਕਿ ਉਹ ਪਹਿਲਾਂ ਫੋਰਨਰ ਦਾ ਇਸ਼ੂ ਲੈ ਲਿਆ, ਫਿਰ ਸਪੈਕੂਲੇਟਰਸ ਦਾ ਲੈ ਲਿਆ, ਫਿਰ ਏਅਰ ਬੀ ਐਨ ਬੀ ਦੇ ਉੱਤੇ ਅਟੈਕ ਕੀਤਾ। ਇਸ ਕਰਕੇ ਜਿਹੜੀ ਗਵਰਨਮੈਂਟ ਦੀ ਪੋਲਿਸੀ ਹੈ ਉਹ ਬਹੁਤੀ ਵਧੀਆ ਨਹੀਂ ਰਹੀ। ਪਰ ਡੇਵਿਡ ਐਬੀ ਨੇ ਕਿਹਾ ਕਿ ਐਨ ਡੀ ਪੀ ਦੀ ਗਵਰਨਮੈਂਟ 300,000 ਨਵੇਂ ਘਰ ਬਣਾਏਗੀ, ਫਾਸਟ ਵੀ ਬਣਾਏਗੀ ਅਤੇ ਸਸਤੇ ਵੀ ਬਣਾਉਣ ਦੀ ਕੋਸ਼ਿਸ਼ ਕਰੇਗੀ। ਅਤੇ ਫਾਸਟੈਸਟ ਗਰੋਇੰਗ ਪ੍ਰੋਵਿੰਸ ਹੋਣ ਕਰਕੇ ਚੈਲੇਂਜਸ ਵੀ ਬਹੁਤ ਨੇ ਅਤੇ ਸਲੂਸ਼ਨ ਵੀ ਲੱਭਣਗੇ। ਅਤੇ ਜਿਹੜੇ ਗ੍ਰੀਨ ਪਾਰਟੀ ਦੇ ਲੀਡਰ ਫਸਟ ਨਾ ਉਹਨਾਂ ਨੇ ਕਿਹਾ ਕਿ ਮਾਰਕੀਟ ਨੂੰ ਕੂਲ ਡਾਊਨ ਕਰਨ ਦੀ ਲੋੜ ਹੈ, ਅਤੇ ਰੈਂਟ ਨੇ ਜਿਹੜੇ ਪਿਛਲੇ 7 ਸਾਲਾਂ 'ਚ ਦੁੱਗਣੇ ਹੋ ਚੁੱਕੇ ਨੇ, ਅਤੇ ਜਿਹੜੀ ਮੀਡੀਅਨ ਇਨਕਮ ਹੈ ਉਹ 44,000 ਆ ਬੀ ਸੀ ਦੀ, ਜਿਹੜੀ ਘੱਟ ਹੈ। ਅਤੇ ਪੈਂਡੂਲਮ ਆ ਜਿਹੜਾ ਮਾਰਕੀਟ ਦਾ, ਕਦੇ ਵੱਧ ਜਾਂਦੀ ਹੈ ਕਦੇ ਘੱਟ ਜਾਂਦੀ ਹੈ, ਗਵਰਨਮੈਂਟ ਦੀ ਇੰਟਰਵੈਂਸ਼ਨ ਹੈ ਜਿਹੜੀ ਉਹ ਰਿਸਪੋਂਸੀਬਲ ਹੈ। ਅਤੇ ਇਸ ਤੋਂ ਇਲਾਵਾ ਹਾਂਜੀ ਇਸ ਤੋਂ ਇਲਾਵਾ ਜਿਹੜੇ ਅਟੈਕ ਹੋਏ ਨੇ ਉਹਨਾਂ ਦੇ ਵਿੱਚ ਡੇਵਿਡ ਐਬੀ ਨੇ ਪੋਰਟਰੇ ਕੀਤਾ ਜਾਂ ਟਰਾਈ ਕੀਤੀ ਹੈ ਡਿਫਾਈਨ ਕਰਨ ਦੀ ਜੌਨ ਰਸਟਰ ਨੂੰ, ਕਿ ਜਿਹੜੇ ਬੀ ਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਕਿ ਉਹ ਐਂਟੀ ਵੈਕਸੀਨੇਸ਼ਨ ਨੇ, ਐਂਟੀ ਕਲਾਈਮੇਟ ਚੇਂਜ ਨੇ ਜਾਂ ਕਲਾਈਮੇਟ ਚੇਂਜ ਨੂੰ ਡਿਨਾਈ ਕਰਦੇ ਨੇ, ਅਤੇ ਜਿਹੜੀਆਂ ਹਾਰਮਫੁੱਲ ਕੌਨਸਪੀਰੇਸੀ ਥਿਊਰੀਜ਼ ਨੇ ਉਹਨਾਂ ਦੇ ਵਿੱਚ ਉਹ ਯਕੀਨ ਰੱਖਦੇ ਨੇ, ਅਤੇ ਫਾਈਨੈਂਸ਼ੀਅਲ ਰਿਐਲਿਟੀ ਉਹਨਾਂ ਦੀ ਪਲਾਨ ਦੇ ਵਿੱਚ ਹੈ ਨਹੀਂ, ਅਤੇ ਇਸ ਕਰਕੇ ਉਹਨਾਂ ਨੂੰ ਅਕਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੀਆਂ ਉਹਨਾਂ ਦੀਆਂ ਪੋਜੀਸ਼ਨਸ ਨੇ ਕਈ ਜਗ੍ਹਾ ਦੇ ਉੱਤੇ, ਜਿਸ ਤਰ੍ਹਾਂ ਸੇਫ ਕੰਜ਼ੰਪਸ਼ਨ ਸਾਈਟ ਹੈ ਉਹਦੇ ਵਿੱਚ, ਜਿਹਨੂੰ ਉਹਨਾਂ ਨੇ ਰਸਟਡ ਨੇ ਡਰੱਗ ਡੈਨਸ ਕਿਹਾ, ਉਹਦੇ 'ਤੇ ਵੀ ਅਟੈਕ ਕਰਦੇ। ਕਿਹਾ ਕਿ ਇੱਕ ਪਾਸੇ ਤਾਂ ਇੱਕ ਕਮਿਊਨਿਟੀ ਦੇ ਵਿੱਚ ਜਾ ਕੇ ਕਹਿ ਦਿੰਦੇ ਨੇ ਕਿ ਅਸੀਂ ਇਹ ਜਿਹੜੇ ਸੇਫ ਕੰਜ਼ੰਪਸ਼ਨ ਸਾਈਟ ਆ ਬੰਦ ਕਰਾਂਗੇ, ਉਸ ਤੋਂ ਬਾਅਦ ਦੂਜੀ ਕਮਿਊਨਿਟੀ ਜਾ ਕੇ ਕਹਿੰਦੇ ਨੇ ਕਿ ਨਹੀਂ ਨਹੀਂ ਅਸੀਂ ਖੁੱਲ੍ਹੇ ਰੱਖਾਂਗੇ, ਜਾਂ ਇਹਨਾਂ ਨੂੰ ਜਿੰਨਾ ਚਿਰ ਇਹ ਗੇਟਵੇ ਨੇ ਟ੍ਰੀਟਮੈਂਟ ਦੇ ਲਈ ਉਨਾ ਚਿਰ ਖੁੱਲ੍ਹੇ ਰੱਖਾਂਗੇ। ਅਤੇ ਇੱਦਾਂ ਦੇ ਇਸ਼ੂਜ਼ ਦੇ ਉੱਤੇ ਉਹਨਾਂ ਦੇ ਉੱਤੇ ਅਟੈਕ ਵੀ ਕੀਤੇ ਨੇ। ਅਤੇ ਜਿਸ ਤਰ੍ਹਾਂ ਕਈ ਪੋਲਿਸੀਜ਼ ਨੇ, ਜਿਵੇਂ ਹੁਣ ਰਸਟਰ ਨੇ ਪੋਲਿਸੀਜ਼ ਲੈ ਕੇ ਆਉਂਦੀਆਂ ਕਿ ਪਲਾਸਟਿਕ ਸਟਰਾਅ ਦਾ ਜਿਹੜਾ ਬੈਨ ਆ ਅਸੀਂ ਖਤਮ ਕਰ ਦਾਂਗੇ, ਓਵਰਡੇਜ਼ ਕ੍ਰਾਈਸਿਸ ਆ ਜਿਹੜਾ ਓਵਰਡੋਜ਼ ਆ ਉਹਨੂੰ ਡੀਕ੍ਰਿਮੀਨਲਾਈਜੇਸ਼ਨ ਕੀਤਾ ਸੀ ਐਨ ਡੀ ਪੀ ਨੇ, ਉਹਦੇ ਉੱਤੇ ਉਹਨਾਂ ਨੇ ਕਿਹਾ ਕਿ ਡਰੱਗ ਡੀਲਰ ਨੇ ਜਾਂ ਕੰਟੇਨਰ ਪ੍ਰੋਪਰਲੀ ਐਗਜ਼ਾਮਿਨ ਨਹੀਂ ਹੁੰਦੇ ਉਹਨਾਂ ਨੂੰ ਕੰਟਰੋਲ ਦੀ ਕੋਸ਼ਿਸ਼ ਕਰਾਂਗੇ। ਇਸ ਤਰ੍ਹਾਂ ਦੇ ਵੀ ਵਾਦ ਵਿਵਾਦ ਡਿਬੇਟ ਦੇ ਵਿੱਚ ਦੇਖਣ ਲਈ ਮਿਲੇ ਨੇ। ਅਤੇ ਇਸ ਤੋਂ ਇਲਾਵਾ ਜਿਹੜੀ ਇੱਕ ਵੱਡਾ ਅਟੈਕ ਜਿਹੜਾ ਡੇਵਿਡ ਐਬੀ ਨੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਰ 'ਤੇ ਕੀਤਾ, ਉਹ ਇਹ ਹੈ ਕਿ ਜੌਨ ਰਸਟਰ ਨੇ ਕਿਹਾ ਸੀ ਕਿ ਜਿਹੜੀ ਕੌਨਸਪੀਰੇਸੀ ਥਿਊਰੀਜ਼ ਦੇ ਵਿੱਚ ਇੱਕ ਨਿਊਰਮਬਰਗ 2 ਦੀ ਉਹਨਾਂ ਨੇ ਗੱਲ ਕਹੀ ਸੀ ਕਿ ਜਿਹੜੇ ਜਿਸ ਤਰ੍ਹਾਂ ਸੈਕਿੰਡ ਵਰਲਡ ਵਾਰ ਤੋਂ ਬਾਅਦ ਨਾਜ਼ੀ ਨੂੰ ਪ੍ਰੋਸੀਕਿਊਟ ਕੀਤਾ ਗਿਆ, ਅਤੇ ਉਸੇ ਤਰ੍ਹਾਂ ਹੀ ਜਿਹੜੇ ਪਬਲਿਕ ਹੈਲਥ ਦੇ ਮੈਜਰਸ ਨੇ ਪੈਂਡੈਮਿਕ ਤੋਂ ਬਾਅਦ ਉਹਨਾਂ ਦੀ ਟ੍ਰਾਇਲ ਹੋਣੀ ਚਾਹੀਦੀ ਹੈ, ਇਹਦੇ ਉੱਤੇ ਉਹਨਾਂ ਨੇ ਨਬਦਾ ਕੱਸਿਆ। ਅਤੇ ਪਰ ਇਹਦੇ ਬਾਰੇ ਬੁੱਧਵਾਰ ਨੂੰ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਜੌਨ ਰਸਟਰ, ਉਹਨਾਂ ਨੇ ਮਾਫ਼ੀ ਵੀ ਮੰਗੀ ਹੈ। ਅਤੇ ਇੱਕ ਹੋਰ ਮਾਫ਼ੀ ਉਹਨਾਂ ਨੇ ਮੰਗੀ ਹੈ ਕਿ ਜਿਹੜੇ ਟਰੱਕ ਕੌਨਵੇ ਦੇ ਉੱਤੇ ਉਹਨਾਂ ਨੇ ਸਪੋਰਟ ਕੀਤੀ ਹੈ। ਈਵਨ ਬੀ ਸੀ ਕੰਜ਼ਰਵੇਟਿਵ ਦੇ 4 ਕੈਂਡੀਡੇਟ ਨੇ ਜਿਹੜੇ ਜਿਨ੍ਹਾਂ ਨੇ ਡੋਨੇਸ਼ਨ ਦਿੱਤੀ ਹੈ ਟਰੱਕ ਕੌਨਵੇਜ਼ ਨੂੰ ਜਿਹੜੇ ਵੈਕਸੀਨੇਸ਼ਨ ਦੇ ਖਿਲਾਫ ਸਨ। ਅਤੇ ਪਰ ਜੌਨ ਰਸਟਰ ਨੇ ਕਿਹਾ ਕਿ ਉਹਨਾਂ ਨੇ ਖੁਦ 3 ਵਾਰੀ ਵੈਕਸੀਨੇਸ਼ਨ ਲਵਾਈ ਹੈ, ਅਤੇ ਉਹ ਐਂਟੀ ਵੈਕਸੀਨੇਸ਼ਨ ਨਹੀਂ ਹੈ ਪਰ ਐਂਟੀ ਮੈਂਡੇਟ ਨੇ, ਅਤੇ ਲੋਕਾਂ ਕੋਲ ਚੋਇਸ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਇਸ਼ੂਜ਼ ਦੇ ਉੱਤੇ ਅਕਸਰ ਡਿਬੇਟ ਭਖੀ ਰਹੀ ਹੈ। ਅਤੇ ਪਰ ਗ੍ਰੀਨ ਪਾਰਟੀ ਦੇ ਲੀਡਰ ਜਿਹੜੇ ਫਸਟ ਨਾ ਉਹਨਾਂ ਨੇ ਕਿਹਾ ਕਿ ਦੋਨਾਂ ਲੀਡਰ ਦੀ ਲੌਂਗ ਟਰਮ ਵਿਜ਼ਨ ਨਹੀਂ ਹੈ। ਜੌਨ ਰਸਟਰ ਬਾਰੇ ਉਹਨਾਂ ਨੇ ਕਿਹਾ ਕਿ 1957 ਦੇ ਵਿੱਚ ਉਹ ਸਟੱਕ ਨੇ, ਅਤੇ ਅਗਾਂਹ ਵਧੂ ਸੋਚ ਦੀ ਬਜਾਏ ਉਹ ਬੈਕਵਰਡ ਸੋਚ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਨੇ। ਅਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਬੀ ਸੀ ਦੇ ਵਿੱਚ 2 ਪਾਰਟੀਆਂ ਨੇ ਬੀ ਸੀ ਨੂੰ ਪੋਲਰਾਈਜ਼ ਕੀਤਾ ਹੋਇਆ, ਇੱਥੇ ਲੋੜ ਆ ਕਿ ਮਾਈਨੋਰਟੀ ਗੌਰਮੈਂਟ ਬਣੇ। ਇਸ ਕਰਕੇ ਉਹਨਾਂ ਨੇ ਮਾਈਨੋਰਟੀ ਗੌਰਮੈਂਟ ਦੇ ਉੱਤੇ ਜ਼ੋਰ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਲਾਸਟਲੀ ਇੱਕ ਹੋਰ
ਨਬਦਾ ਕਸਿਆ ਜਿਹੜਾ ਡੇਵਿਡ ਐਬੀ ਨੇ ਜੌਨ ਰਸਟਰ ਦੇ ਉੱਤੇ ਕਿ ਜੌਨ ਰਸਟਰ ਦੇ ਜਿਹੜੇ ਅਕਸਰ ਕਮੈਂਟਸ ਨੇ ਉਹ ਇੰਡੀਜੀਨਸ ਲੋਕਾਂ ਲਈ ਅਤੇ LGBTQ ਕਮਿਊਨਿਟੀ ਨੇ ਜਿਹੜੀਆਂ ਉਹਨਾਂ ਦੇ ਉੱਤੇ ਲਈ ਡਿਸਰਿਸਪੈਕਟਫੁੱਲ ਨੇ ਉਹਨਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ। ਅਤੇ ਅਖੀਰ ਦੇ ਵਿੱਚ ਫਿਰ ਕਲੋਜ਼ਿੰਗ ਹੋਈ ਹੈ ਅਤੇ ਕਲੋਜ਼ਿੰਗ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਡਿਸਟਿੰਗੁਇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਗਰੇਵਾਲ ਸਾਹਿਬ, ਹੁਣ ਜਿਵੇਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਤੁਸੀਂ ਡਿਬੇਟ ਦਾ ਜ਼ਿਕਰ ਕਰ ਰਹੇ ਸੀ ਅਤੇ ਉਸਦੇ ਨਾਲ ਜਿਵੇਂ ਸਿਆਸਤ ਧੁਣ ਭਖ ਰਹੀ ਹੈ ਕਿਉਂਕਿ ਦਿਨ ਸਾਰੇ 10 ਰਹਿ ਗਏ ਨੇ ਚੋਣਾਂ ਦੇ ਵਿੱਚ, ਜਿਹੜੀਆਂ ਮੁੱਖ ਚੋਣ ਹੋਣੀ ਹੈ 19 ਅਕਤੂਬਰ ਨੂੰ। ਉਸ ਤੋਂ ਪਹਿਲਾਂ ਕੁੱਲ ਮਿਲਾ ਕੇ ਜੇਕਰ ਅਸੀਂ BC ਵਾਸੀਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਹਾਊਸਿੰਗ ਦਾ ਮੁੱਦਾ ਵੀ ਵੱਡਾ ਅਤੇ ਜਿਹੜਾ ਤੁਸੀਂ ਹੈਲਥ ਕੇਅਰ ਦਾ ਦੱਸਿਆ, ਉਸ ਤੋਂ ਇਲਾਵਾ ਜਿਹੜੀਆਂ ਓਵਰਡੋਜ਼ ਕਾਰਨ ਹੁੰਦੀਆਂ ਮੌਤਾਂ, ਉਹਦੇ ਨਾਲ ਬ੍ਰਿਟਿਸ਼ ਕੋਲੰਬੀਆ ਜਿਹੜਾ ਕਈ ਸਾਲਾਂ ਤੋਂ ਜੂਝ ਰਿਹਾ ਅਤੇ ਹਜੇ ਤੱਕ ਉਹਨੂੰ ਕੰਟਰੋਲ ਨਹੀਂ ਕੀਤਾ ਜਾ ਸਕਿਆ, ਆਮ ਲੋਕਾਂ ਦੀਆਂ ਸਮੱਸਿਆਵਾਂ ਇਹੀ 3 ਸਮੱਸਿਆਵਾਂ ਨੇ ਜਾਂ ਇਸ ਤੋਂ ਵੱਖਰੇ ਤੌਰ 'ਤੇ ਵੀ ਲੋਕ ਕੁਛ ਚਾਹੁੰਦੇ ਨੇ? ਦੇਖੋ, ਲੋਕ ਕਈ ਤਰ੍ਹਾਂ ਦੀਆਂ ਲੋਕਾਂ ਦੀਆਂ ਡਿਫਰੈਂਟ ਰੀਜਨ ਵਾਈਜ਼ ਵੀ ਪ੍ਰੋਬਲਮਸ ਨੇ। ਕਈ ਜਗ੍ਹਾ 'ਤੇ ਇਨਫਰਾਸਟ੍ਰਕਚਰ ਦੀ ਪ੍ਰੋਬਲਮਸ ਨੇ, ਕਈ ਜਗ੍ਹਾ ਦੇ ਉੱਤੇ ਹਾਊਸਿੰਗ ਕ੍ਰਾਈਸਿਸ ਵਗੈਰਾ ਜਿਹੜਾ ਇਹ ਜ਼ਿਆਦਾ ਪ੍ਰੋਮੀਨੈਂਟ ਹੈ। ਇਸ ਤੋਂ ਇਲਾਵਾ ਆਈਲੈਂਡਸ ਵਾਲੇ ਜਿਹੜੇ ਨੇ, ਵਿਨਕੂਵਰ ਆਈਲੈਂਡ ਵਾਲੇ, ਉਹਨਾਂ ਨੂੰ ਫੈਰੀ ਦੀ ਜਾਂ ਹੋਰ ਪ੍ਰੋਬਲਮ ਨੇ, ਜਿਹੜੀਆਂ ਫੈਡਰਲ ਪ੍ਰੋਬਲਮਸ ਵੀ ਨੇ। ਅਤੇ ਇਸ ਤੋਂ ਬਿਨਾਂ ਲੋਕ ਮਹਿੰਗਾਈ ਨੂੰ ਲੈ ਕੇ ਵੀ ਦੁਖੀ ਨੇ। ਸੋ ਇੱਦਾਂ ਦੇ ਕਈ ਇਸ਼ੂਜ਼ ਨੇ, ਜੌਬਾਂ ਘੱਟ ਨੇ ਜਾਂ ਰਿਸੋਰਸ ਬੇਸਡ ਹੈਗੀ ਹੈ ਇਕੋਨਮੀ। ਕਾਰਬਨ ਟੈਕਸ ਨੂੰ ਲੈ ਕੇ NDP ਉਹਦੇ 'ਤੇ ਆਪਣਾ ਜਿਹੜਾ ਉਹਨਾਂ ਨੇ ਵੇਰੀਏਸ਼ਨ ਚੇਂਜ ਕੀਤੀ ਹੈ ਆਪਦੇ ਪੋਲਿਸੀ ਦੇ ਵਿੱਚ, ਇੱਦਾਂ ਦੇ ਇਸ਼ੂਜ਼ ਲੈ ਕੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਕਈ ਤੌਖਲੇ ਉੱਠਦੇ ਨੇ ਜੀ। ਅਤੇ ਹੁਣ ਜੇਕਰ ਓਵਰਆਲ ਗੱਲ ਕੀਤੀ ਜਾਵੇ ਪੂਰੇ ਬ੍ਰਿਟਿਸ਼ ਕੋਲੰਬੀਆ ਸੂਬੇ ਦੀ, ਅਤੇ ਜਿੱਦਾਂ ਮੈਂ ਸ਼ੁਰੂ ਵਿੱਚ ਗੱਲ ਕੀਤੀ ਸੀ ਕਿ ਆਪਣਾ ਭਾਈਚਾਰਾ ਵੀ, ਕਿਉਂਕਿ ਵੱਡੀ ਗਿਣਤੀ ਵਿੱਚ ਰਹਿੰਦਾ BC ਵਿੱਚ, ਅਤੇ ਆਪਣੇ ਭਾਈਚਾਰੇ ਦੇ ਉਮੀਦਵਾਰ ਵੀ ਕਾਫੀ ਜ਼ਿਆਦਾ ਹੁੰਦੇ ਨੇ, ਕੁੱਲ ਮਿਲਾ ਕੇ ਕਿੰਨੀ ਕੁ ਇਸ ਵਕਤ ਸ਼ਮੂਲੀਅਤ ਹੈ ਸਾਊਥ ਏਸ਼ੀਅਨ ਭਾਈਚਾਰੇ ਦੀ ਜਾਂ ਪੰਜਾਬੀ ਭਾਈਚਾਰੇ ਦੀ? ਦੇਖੋ, BC ਦੇ ਵਿੱਚ ਜਿਹੜਾ ਸਾਊਥ ਏਸ਼ੀਅਨ ਭਾਈਚਾਰਾ ਕਾਫੀ ਹੁੰਮਾ ਕੇ ਪੋਲੀਟੀਕਲੀ ਪਾਰਟੀਸਪੇਟ ਕਰਦਾ, ਅਤੇ ਮਿਨਿਸਟਰੀ ਦੇ ਵਿੱਚ ਵੀ ਕਾਫੀ ਸਮੇਂ ਤੋਂ ਹੁਣ ਮਿਨਿਸਟਰ ਬਣਦੇ ਰਹੇ ਨੇ। 264 ਕੈਂਡੀਡੇਟ ਨੇ ਟੋਟਲ ਉਹਨਾਂ ਦੇ ਵਿੱਚੋਂ, ਲਗਭਗ 40 ਦੇ ਕਰੀਬ 15% ਜਿਹੜੇ ਕੈਂਡੀਡੇਟ ਨੇ ਉਹ ਸਾਊਥ ਏਸ਼ੀਅਨ ਭਾਈਚਾਰੇ ਤੋਂ ਨੇ। ਅਤੇ ਇੱਕ ਹੋਰ ਵੱਡੀ ਚੀਜ਼ ਇਹ ਹੈ ਕਿ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਨੇ ਇਸ ਵਾਰੀ ਉਹ ਵੀ ਬਹੁਤ ਜ਼ਿਆਦਾ ਨੇ। ਵੈਸੇ ਦੇਖਿਆ ਜਾਵੇ ਤਾਂ ਜਿਹੜੇ BC ਦੇ ਵਿੱਚ ਇਸ ਵਾਰੀ ਬੈਟਲ ਗਰਾਊਂਡ ਕੰਪਲੈਕਸ ਬੜੀ ਸਿਚੁਏਸ਼ਨ ਹੋਈ ਪਈ ਹੈ, ਬੈਟਲ ਗਰਾਊਂਡਸ ਨੇ ਜਿਹੜੀਆਂ ਉਹ ਕਾਫੀ ਕੰਪਲੈਕਸ ਸਥਿਤੀ ਦੇ ਵਿੱਚ ਨੇ। 6 ਤਾਂ ਨਵੀਆਂ ਰਾਈਡਿੰਗਸ ਬਣ ਗਈਆਂ, ਫਿਰ ਜਿਹੜੀ BC ਦੀ ਓਪੋਜੀਸ਼ਨ ਪਾਰਟੀ ਸੀ BC ਲਿਬਰਲ, ਜਿਹੜੀ ਕਿ BC ਯੂਨਾਈਟਡ ਪਾਰਟੀ ਬਣੀ ਆ, ਉਹ ਕਲੈਪਸ ਕਰ ਗਈ ਅਤੇ ਉਹਨਾਂ ਨੇ ਆਪਣੀ ਸਪੋਰਟ BC ਕੰਸਰਵੇਟਿਵ ਨੂੰ ਦੇ ਦਿੱਤੀ। ਅਤੇ ਇਹਦੇ ਨਾਲ ਕੁਛ ਲੋਕਾਂ ਦੇ ਵਿੱਚ ਜਾਂ ਕੈਂਡੀਡੇਟਸ ਦੇ ਵਿੱਚ ਜਾਂ BC ਲਿਬਰਲ ਦੇ ਕੈਂਡੀਡੇਟਾਂ ਦੇ ਵਿੱਚ ਕਾਫੀ ਦੁਬਿਧਾ ਪੈਦਾ ਹੋਈ ਹੈ, ਨਿਰਾਸ਼ਾ ਵੀ ਪੈਦਾ ਹੋਈ ਹੈ। ਇਸ ਤੋਂ ਇਲਾਵਾ ਜਿਹੜੀ ਫੈਡਰਲ ਕੰਸਰਵੇਟਿਵ ਪਾਰਟੀ ਪੋਲਸ ਦੇ ਵਿੱਚ ਅੱਗੇ ਹੈ, ਉਹਦਾ ਫਰਕ ਪਿਆ ਕਿ BC ਕੰਸਰਵੇਟਿਵ ਪਾਰਟੀ ਪੋਲਸ ਦੇ ਵਿੱਚ ਕਾਫੀ ਚੈਲੇਂਜਿੰਗ ਇਨਵਾਇਰਮੈਂਟ ਪੋਲੀਟੀਕਲੀ NDP ਦੇ ਨਾਲ ਹੋਇਆ ਹੋਇਆ। ਅਤੇ ਪਰ ਜਿਹੜੇ, ਜਿਸ ਤਰ੍ਹਾਂ ਮੈਂ ਦੱਸਿਆ, ਇੰਡੀਪੈਂਡੈਂਟ ਕੈਂਡੀਡੇਟ ਵੀ ਬਹੁਤ ਜ਼ਿਆਦਾ ਰਨ ਕੀਤੇ ਨੇ, ਇੱਕ ਪਾਸੇ ਤਾਂ ਕੰਸਰਵੇਟਿਵ ਵੇਵ ਹੈ, ਦੂਸਰੇ ਪਾਸੇ ਇੰਡੀਪੈਂਡੈਂਟ ਕੈਂਡੀਡੇਟ ਨੇ, ਕਿਉਂਕਿ ਦੋਨੋਂ ਪਾਰਟੀਆਂ ਨੇ ਡਿਸਾਈਡ ਕੀਤਾ, BC ਕੰਸਰਵੇਟਿਵ ਅਤੇ BC ਲਿਬਰਲ ਜਾਂ BC ਯੂਨਾਈਟਡ ਨੇ, ਕਿ ਵੋਟ ਸਪਲਿਟ ਨਾ ਹੋਵੇ ਤਾਂ ਕਿ NDP ਪਾਵਰ ਦੇ ਵਿੱਚ ਨਾ ਆਵੇ। ਪਰ ਦੂਸਰੇ ਪਾਸੇ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਨੇ, ਉਹਨਾਂ ਦੇ ਨਾਲ ਖੜ੍ਹਨ ਦੇ ਨਾਲ ਸਥਿਤੀ ਕਾਫੀ ਬਦਲ ਚੁੱਕੀ ਹੈ। ਇੱਕ ਹੋਰ ਵੱਡੀ ਚੇਂਜ ਜਿਹੜੀ ਮੈਂ ਜਿੱਦਾਂ ਮੈਨਸ਼ਨ ਕੀਤੀ ਹੈ ਕਿ BC NDP ਨੇ ਪੁਸ਼ ਬੈਕ ਕਰਨ ਦੇ ਲਈ ਕੰਸਰਵੇਟਿਵ ਦੇ ਮੋਮੈਂਟਮ ਨੂੰ, ਉਹਨਾਂ ਨੇ ਥੋੜ੍ਹਾ ਬਹੁਤ ਆਪਣੇ ਆਪ ਨੂੰ ਸ਼ਿਫਟ ਕੀਤਾ ਰਾਈਟ ਸੈਂਟਰ ਵੱਲ ਨੂੰ। ਉਹਦੇ ਨਾਲ ਉਹਨਾਂ ਨੇ ਕਾਰਬਨ ਟੈਕਸ ਦਾ ਜਿਹੜਾ ਉਹਦੇ ਲਈ ਆਪਣੀ ਪੋਲਿਸੀ ਬਦਲੀ ਹੈ, ਅਤੇ ਪਲੱਸ ਜਿਹੜਾ ਇਨਵਲੰਟਰੀ ਕੇਅਰ ਫਾਰ ਡਰੱਗ ਯੂਜ਼ਰਸ ਆ ਜਾਂ ਮੈਂਟਲੀ ਇਲ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਆਪਣੀਆਂ ਪੋਲਿਸੀਆਂ ਬਦਲੀਆਂ ਨੇ। ਅਤੇ ਇੱਕ ਹੋਰ ਫੈਕਟਰ ਹੈ ਜਿਹੜਾ, ਉਹ ਹੈ BC ਗ੍ਰੀਨ ਪਾਰਟੀ, ਕਿਉਂਕਿ ਟ੍ਰੈਡੀਸ਼ਨਲੀ ਜਿਹੜਾ ਸਟਰੋਂਗ ਏਰੀਆ ਸੀ BC ਕੰਸਰਵ ਗ੍ਰੀਨ ਪਾਰਟੀ ਦੇ ਲਈ, ਉਹਨਾਂ ਨੂੰ NDP ਦਾ ਕਾਰਬਨ ਟੈਕਸ ਦੇ ਉੱਤੇ ਪੋਲਿਸੀ ਚੇਂਜ ਕਰਨ ਲਈ ਸ਼ਾਇਦ ਥੋੜ੍ਹੀ ਬਹੁਤੀ ਐਡਵਾਂਟੇਜ ਮਿਲ ਜੇ। ਪਰ ਜਿਹੜੀ ਗ੍ਰੀਨ ਪਾਰਟੀ ਦੇ ਕੈਂਡੀਡੇਟਸ ਨੇ, ਉਹਨਾਂ ਨੇ ਜਿਹੜੀਆਂ ਇਨਕੰਬੈਂਟਸ ਨੇ, ਉਹਨਾਂ ਨੇ ਆਪਣੀਆਂ ਇਨਕੰਬੈਂਟ ਰਾਈਡਿੰਗਾਂ ਦੇ ਵਿੱਚ ਰਨ ਕਰਨ ਦਾ ਫੈਸਲਾ ਨਹੀਂ ਲਿਆ, ਬਲਕਿ ਰਾਈਡਿੰਗ ਬਾਉਂਡਰੀਜ਼ ਚੇਂਜ ਹੋਣ ਦੇ ਨਾਲ ਨਾਲ ਡਿਫਰੈਂਟ ਰਾਈਡਿੰਗਸ ਦੇ ਵਿੱਚ ਨੇ ਇਸ ਵੇਲੇ। ਗ੍ਰੀਨ ਪਾਰਟੀ ਕੋਈ ਵੀ ਆਪਣੇ ਜਿਹੜੀਆਂ ਪੁਰਾਣੀਆਂ ਰਾਈਡਿੰਗ ਨੇ ਉਹਨਾਂ ਨੂੰ ਡਿਫੈਂਡ ਨਹੀਂ ਕਰ ਰਹੇ, ਉਹਦੇ ਨਾਲ ਵੀ ਫਰਕ ਪਏਗਾ। ਅਤੇ ਪਰ ਕਈ ਰਾਈਡਿੰਗਸ ਨੇ ਜਿਵੇਂ ਹੁਣ ਵੈਸਟ ਵਿਨਕੂਵਰ C2 ਸਕਾਈ ਰਾਈਡਿੰਗ ਹੈ, ਉੱਥੇ ਜਰਮੀ ਵੈਲੋਰਾਈਟ ਇੱਕ ਕੈਂਡੀਡੇਟ ਸੀ ਜਿਹੜੇ ਪਿਛਲੀ ਇਲੈਕਸ਼ਨਾਂ ਦੇ ਵਿੱਚ 2020 ਦੇ ਵਿੱਚ ਸਿਰਫ 60 ਵੋਟਾਂ 'ਤੇ ਹਾਰੇ ਨੇ। ਇਸ ਵਾਰੀ ਉਹਨਾਂ ਦੇ ਜਿੱਤਣ ਦੀ ਉਮੀਦ ਵੀ ਲਗਾਈ ਜਾ ਸਕਦੀ ਹੈ, ਕਿਉਂਕਿ NDP ਤੋਂ ਜਿਹੜੀ ਵੋਟ ਲੂਜ਼ ਹੋਣੀ ਹੈ ਉਹਦੀ ਐਡਵਾਂਟੇਜ ਪੋਸੀਬਲੀ ਗ੍ਰੀਨ ਪਾਰਟੀ ਨੂੰ ਮਿਲ ਸਕਦੀ ਹੈ।
ਤੇ ਵੈਸੇ ਜਿਹੜੀਆਂ ਇੱਕ ਗਰੇਵਾਲ ਸਾਹਿਬ ਜਿਹੜੀ ਤੁਸੀਂ ਕੁੱਲ ਮਿਲਾ ਕੇ ਤਿੰਨਾਂ ਪਾਰਟੀਆਂ ਦਾ ਜਿਹੜਾ ਲੇਖਾ ਜੋਖਾ ਕਰ ਰਹੇ ਹੋ, ਜਿਹੜਾ ਤੁਸੀਂ ਸ਼ੁਰੂ ਵਿੱਚ ਗੱਲ ਕੀਤੀ ਹੈ ਕਿ ਜਿਹੜੀ BC ਲਿਬਰਲ ਵੱਲੋਂ ਜਦੋਂ ਇਹਨਾਂ ਚੋਣਾਂ ਤੋਂ ਪਿੱਛੇ ਹਟਣ ਦਾ ਐਲਾਨ ਕਰ ਦਿੱਤਾ ਗਿਆ, ਹੁਣ ਇੱਕ ਜਿਹੜੇ ਪਾਰਟੀ ਦੇ ਨਾਲ ਪੱਕੇ ਜੁੜੇ ਸਪੋਰਟਰ ਹੁੰਦੇ ਆ ਜਿਨ੍ਹਾਂ ਦੀ ਵਿਚਾਰਧਾਰਾ ਉਸੇ ਤਰ੍ਹਾਂ ਦੀ ਹੁੰਦੀ ਹੈ, ਜਦੋਂ BC ਲਿਬਰਲ ਪਾਰਟੀ ਦੀ ਗੱਲ ਕਰਦੇ ਆ, ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰਦੇ ਆ, ਦੋਨਾਂ ਦੀ ਵਿਚਾਰਧਾਰਾ ਇੱਕ ਦੂਜੇ ਦੇ ਬਿਲਕੁਲ ਉਲਟ ਜਾਂਦੀ ਹੈ, ਦੋਵੇਂ ਉਲਟ ਦਿਸ਼ਾ ਵੱਲ ਜਾਂਦੀਆਂ ਨੇ। ਹੁਣ ਜਦੋਂ ਲਿਬਰਲ ਲੀਡਰ ਨੇ ਕਹਿ ਦਿੱਤਾ ਕਿ ਅਸੀਂ ਕੰਜ਼ਰਵੇਟਿਵ ਨੂੰ ਸਪੋਰਟ ਕਰਦੇ ਹਾਂ, ਤਾਂ ਜਿਹੜੇ ਲਿਬਰਲ ਪਾਰਟੀ ਦੇ ਸਪੋਰਟਰ ਨੇ ਉਹਨਾਂ ਵਾਸਤੇ ਤਾਂ ਸਥਿਤੀ ਹੋਰ ਜ਼ਿਆਦਾ ਔਖੀ ਹੋ ਗਈ ਹੋਣੀ। ਬਿਲਕੁਲ ਹੋ ਗਈ, ਇਸੇ ਕਰਕੇ ਕਈ ਵਾਰੀ ਕੁਛ ਜਿਹੜੇ ਚੰਗੇ ਪ੍ਰੋਮੀਨੈਂਟ ਮਿਨਿਸਟਰ ਸੀਗੇ BC ਲਿਬਰਲ ਪਾਰਟੀ ਦੇ ਵਿੱਚ ਪਾਸਟ ਦੇ ਵਿੱਚ, ਅਤੇ ਇਸ ਵਾਰੀ ਸੀਨੀਅਰ ਲੀਡਰ ਸੀ ਪਾਰਟੀ ਦੇ ਵਿੱਚ, ਉਹ ਫਰਸਟ੍ਰੇਟ ਹੋ ਗਏ, ਉਹ ਤਿੰਨ ਜਾਣੇ ਤਾਂ ਰਨ ਹੀ ਨਹੀਂ ਕਰ ਰਹੇ। ਇਸ ਤੋਂ ਇਲਾਵਾ ਜਿਹੜੇ ਹੋਰ ਲੋਕਲ ਲੈਵਲ ਦੇ ਉੱਤੇ ਗ੍ਰਾਸਰੂਟ ਲੈਵਲ 'ਤੇ ਮੈਂਬਰ ਨੇ, ਉਹ ਵੀ ਡਿਸਅਪੁਆਇੰਟ ਹੋਏ ਨੇ, ਕਿਉਂਕਿ ਇੱਕ ਪਾਸੇ ਤਾਂ BC ਲਿਬਰਲ ਪਾਰਟੀ ਨੇ ਨਾਂ ਚੇਂਜ ਕਰਨ ਤੋਂ ਬਾਅਦ ਆਪਣੇ ਆਪ ਨੂੰ ਸਟਿਲ ਅਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੂਸਰੇ ਪਾਸੇ ਜਿਹੜੀ BC ਕੰਜ਼ਰਵੇਟਿਵ ਪਾਰਟੀ ਹੈ ਬਿਲਕੁਲ ਹੀ ਗਰਾਊਂਡ ਲੈਵਲ ਤੋਂ 2-3% ਦੀ ਪਾਪੂਲੈਰਿਟੀ ਤੋਂ ਉੱਠ ਕੇ ਇੱਕ ਗਵਰਨਮੈਂਟ ਬਣਾਉਣ ਵਾਲੀ ਸਥਿਤੀ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਅਤੇ ਨੈਚੁਰਲੀ ਜਿਹੜੀ ਅਫੀਸ਼ਲ ਓਪੋਜੀਸ਼ਨ ਸੀ, ਜਿਹੜੀ ਕਿ ਬਿਲਕੁਲ ਇਸ ਵੇਲੇ ਆਈ ਵੁੱਡ ਸੇ ਕਿ ਬਿਲਕੁਲ ਹੀ ਖਤਮ ਹੋ ਚੁੱਕੀ ਹੈ ਪੋਲੀਟੀਕਲ ਸੀਨ ਦੇ ਉੱਤੇ, ਅਤੇ ਉਹਦੇ ਨਾਲ ਫਿਰ ਫਰਸਟ੍ਰੇਸ਼ਨ ਤਾਂ ਹੋਈ ਆ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਉਹ ਪਾਰਟੀ ਬਿਲਡ ਕੀਤੀ ਹੈ, ਉਹਨਾਂ ਨੂੰ ਫਰਸਟ੍ਰੇਸ਼ਨ ਹੋਈ ਹੈ। ਵੈਸੇ ਵੀ ਜਿਹੜੇ ਆ ਬੈਟਲ ਗਰਾਊਂਡ ਰਾਈਡਿੰਗਸ ਨੇ, ਖਾਸ ਤੌਰ 'ਤੇ ਜਿੱਥੇ ਫੀਅਰਸ ਕੰਪੀਟੀਸ਼ਨ ਹੈ ਟ੍ਰੈਡੀਸ਼ਨਲ ਰਾਈਡਿੰਗਾਂ ਦੇ ਵਿੱਚ, ਉੱਥੇ ਵੀ ਹਾਲਾਤ ਕਾਫੀ ਬਦਲ ਚੁੱਕੇ ਨੇ ਇਸ ਗੱਲਾਂ ਕਰਕੇ ਜਿਹੜੀਆਂ ਤੁਸੀਂ ਮੈਂਸ਼ਨ ਕੀਤੀਆਂ ਨੇ, ਪਲੱਸ ਜਿਹੜੇ ਇਸ਼ੂਜ਼ ਨੇ ਜਿਵੇਂ ਮੇਪਲ ਰਿਜ, ਕੋਕੇਟਲਮ ਬਰਕ ਮਾਊਂਟੇਨ ਰਾਈਡਿੰਗ ਹੈ, ਕੂਟਨੀ ਕੋਮੈਕਸ ਸਕੀਨਾ, ਇਹਨਾਂ ਦੇ ਵਿੱਚ, ਅਤੇ ਪਲੱਸ ਜਿੱਥੇ ਡੈਮੋਗ੍ਰਾਫਿਕਸ ਚੇਂਜ ਹੋਏ ਨੇ ਸਰੀ ਅਤੇ ਰਿਚਮੰਡ ਦੇ ਵਿੱਚ, ਉੱਥੇ ਕਾਫੀ ਫਰਕ ਪਿਆ। ਅਤੇ ਮੋਰਓਵਰ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਨੇ ਜਿਹੜੇ ਰਨ ਕਰ ਰਹੇ ਨੇ, ਕਿਉਂਕਿ ਸਾਈਟ ਰੈਂਟ ਸੈਂਟਰ ਰਾਈਟ ਦੇ ਵੱਲ ਜਦੋਂ ਰਾਈਡਿੰਗ ਦੇ ਆਪਾਂ ਏਰੀਆ ਦੇਖਦੇ ਹਾਂ, ਜਿਸ ਤਰ੍ਹਾਂ ਰੂਰਲ ਏਰੀਆਜ਼ ਨੇ, ਉੱਥੇ ਕਈ ਇੰਡੀਪੈਂਡੈਂਟ ਕੈਂਡੀਡੇਟ ਨੇ ਜਿਵੇਂ ਮਾਈਕ ਬਰਨੀਏ ਪੀਸ ਰਿਵਰ ਸਾਊਥ ਦੇ ਵਿੱਚ, ਡੇਨ ਡੇਵਿਸ ਪੀਸ ਰਿਵਰ ਨੌਰਥ ਦੇ ਵਿੱਚ, ਟੌਮ ਸ਼ਿਪਕਿਆ ਕੂਟਨੀ ਰੌਕੀਜ਼ ਦੇ ਵਿੱਚ, ਇਸੇ ਤਰ੍ਹਾਂ ਹੀ ਪ੍ਰਿੰਸ ਜੋਰਜ ਨੌਰਥ ਕੈਰਬੂ ਦੀ ਰਾਈਡਿੰਗ ਹੈ, ਵੈਸਟ ਵਿਨਕੂਵਰ ਕੈਪੀਲਾਨੋ ਦੀ ਰਾਈਡਿੰਗ ਹੈ, ਇਹਨਾਂ ਦੇ ਵਿੱਚ ਜਿਹੜੇ ਪ੍ਰੋਮੀਨੈਂਟ BC ਯੂਨਾਈਟਡ ਪਾਰਟੀ ਦੇ MLA ਇੰਡੀਪੈਂਡੈਂਟ ਖੜ੍ਹੇ ਨੇ, ਉਹਨਾਂ ਦੇ ਨਾਲ ਕਿਹਨੂੰ ਫਾਇਦਾ ਹੋਏਗਾ? NDP ਨੂੰ ਹੋਣ ਦਾ ਫਾਇਦਾ, ਕਿਉਂਕਿ ਵੋਟਾਂ ਫਿਰ ਵੀ ਸਪਲਿਟ ਹੋਣਗੀਆਂ। ਵੋਟਾਂ ਨਾ ਸਪਲਿਟ ਕਰਨ ਦੇ ਕਰਕੇ ਤਾਂ BC ਕੰਜ਼ਰਵੇਟਿਵ ਨੂੰ ਸਪੋਰਟ ਦਿੱਤੀ ਹੈ BC ਯੂਨਾਈਟਡ ਨੇ, ਪਰ ਜਦੋਂ ਇੰਡੀਪੈਂਡੈਂਟ ਕੈਂਡੀਡੇਟ ਖੜ੍ਹ ਰਹੇ ਨੇ ਉਹਨਾਂ ਦੇ ਨਾਲ ਜਿਹੜੀ ਕੰਜ਼ਰਵੇਟਿਵ ਪਾਰਟੀ ਉਹਦੀਆਂ ਵੋਟਾਂ ਡਾਇਲੂਟ ਹੋ ਜਾਣਗੀਆਂ, ਅਤੇ ਉਹਦੇ ਨਾਲ NDP ਨੂੰ ਹੈਲਪ ਹੋਏਗੀ। ਖਾਸ ਤੌਰ 'ਤੇ ਮੈਂ ਇੱਕ ਰਾਈਡਿੰਗ ਮੈਂਸ਼ਨ ਕਰਦਾ, ਵਰਨਨ ਲੰਬੀ। ਇਸ ਰਾਈਡਿੰਗ ਦੇ ਵਿੱਚ NDP ਦੇ ਜਿਹੜੇ MLA ਨੇ ਹਰਵਿੰਦਰ ਸੰਧੂ, ਉਹ ਕੈਂਡੀਡੇਟ ਨੇ, ਅਤੇ ਕਿਉਂਕਿ BC ਕੰਜ਼ਰਵੇਟਿਵ ਦੀ ਵੇਵ ਅਪ ਹੋਣ ਕਰਕੇ ਜਿਹੜੇ BC ਯੂਨਾਈਟਡ ਦੇ ਕੈਂਡੀਡੇਟ ਕੈਵਨ ਐਕਟਨ ਸੀ, ਉਹ ਪਿਛਲੀ ਵਾਰੀ ਜਿੱਤੇ ਸੀ, ਇਸ ਵਾਰੀ ਜਿਹੜੇ ਲੰਬੀ ਦੇ ਮੇਅਰ ਨੇ, ਅਤੇ ਉਹ ਇਸ ਵੇਲੇ BC ਯੂਨਾਈਟਡ ਦੇ ਕੈਂਡੀਡੇਟ ਨੇ, ਪਰ ਇੰਡੀਪੈਂਡੈਂਟ ਕੈਂਡੀਡੇਟ ਖੜ੍ਹਨ ਦੇ ਨਾਲ ਉਹ ਰਾਈਡਿੰਗ NDP ਦੇ ਜਿੱਤਣ ਦੇ ਚਾਂਸਿਸ ਨੇ। ਕੰਜ਼ਰਵੇਟਿਵ ਕੈਂਡੀਡੇਟ ਡੈਨਿਸ ਗੇਸਬ੍ਰਿਜ ਹੈ, ਅਤੇ ਪਰ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਨੇ ਜਿਹੜੇ ਲੰਬੀ ਦੇ ਮੇਅਰ ਸੀਗੇ, ਉਹਨਾਂ ਦੇ ਖੜ੍ਹਨ ਦੇ ਨਾਲ ਕੰਜ਼ਰਵੇਟਿਵ ਵੋਟਾਂ ਸਪਲਿਟ ਹੋ ਜਾਣਗੀਆਂ ਅਤੇ NDP ਨੂੰ ਫਾਇਦਾ ਹੋਏਗਾ। ਸੋ ਇਸ ਤਰ੍ਹਾਂ ਦੇ ਆਸਾਰ ਨੇ ਜਿਹੜੇ ਕਈ ਹੋਰ ਰਾਈਡਿੰਗਾਂ ਦੇ ਵਿੱਚ ਵੀ ਦੇਖਣ ਨੂੰ ਮਿਲੇ ਨੇ। ਜੀ, ਜਿੰਨਾ ਕੁ ਵਕਤ ਆਪਣੇ ਕੋਲ ਹੈ, 2 ਮਿੰਟ ਦਾ ਵਕਤ ਹੈ, ਉਹਦੇ ਵਿੱਚ ਇੱਕ ਅਹਿਮ ਮੁੱਦਾ ਜ਼ਰੂਰ ਵਿਚਾਰ ਲਈਏ। ਗਰੇਵਾਲ ਸਾਹਿਬ, 7 ਤਰੀਕ ਨੂੰ ਵੈਨਕੂਵਰ ਦੇ ਵਿੱਚ ਵੈਨਕੂਵਰ ਆਰਟ ਗੈਲਰੀ 'ਚ ਇੱਕ ਮੁਜ਼ਾਹਰਾ ਹੋਇਆ ਜੋ ਫਲਸਤੀਨ ਪੱਖੀ ਲੋਕਾਂ ਵੱਲੋਂ ਕੀਤਾ ਗਿਆ, ਪਰ ਅਸਲ ਵਿੱਚ ਉਹਦੇ ਵਿੱਚ ਜੋ ਚੀਜ਼ ਹੋਈ, ਜਿਹਦੀ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਬੁਲਾਰਿਆਂ ਵੱਲੋਂ ਆਖਿਆ ਗਿਆ ਕਿ ਅਸੀਂ ਹਮਾਸ ਹਾਂ, ਅਸੀਂ ਹਿਜ਼ਬੁੱਲਾ ਵਾਂ, ਅਤੇ ਉਹਦੇ ਵਿੱਚ ਹੀ ਨਾਲ ਹੀ ਕੈਨੇਡਾ ਅਤੇ ਅਮੈਰੀਕਾ ਅਤੇ ਇਜ਼ਰਾਈਲ ਦੇ ਖਿਲਾਫ਼ ਨਾਅਰੇਬਾਜ਼ੀ ਵੀ ਹੋਈ, ਕਈ ਕੁਛ ਬੋਲਿਆ ਗਿਆ। ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਕੈਨੇਡਾ ਵਿੱਚ ਰਹਿ ਕੇ ਕੈਨੇਡਾ ਦੇ ਖਿਲਾਫ਼ ਬੋਲਣਾ, ਇਹ ਤੁਸੀਂ ਕਿਵੇਂ ਦੇਖਿਆ ਇਹਨੂੰ? ਮੈਂ ਵੀ ਇਹਨੂੰ ਕੰਡੈਮ ਕਰਦਾ, ਜਿਸ ਤਰ੍ਹਾਂ ਬਾਕੀ ਸਾਰੀਆਂ ਪਾਰਟੀਆਂ ਦੇ ਪੋਲੀਟੀਸ਼ੀਅਨਸ ਵੀ ਕੰਡੈਮ ਕਰ ਰਹੇ, ਮੇਰਾ ਖਿਆਲ ਹਰੇਕ ਕੈਨੇਡੀਅਨ ਇਹਨੂੰ ਕੰਡੈਮ ਕਰ ਰਿਹਾ। ਇੱਕ ਪ੍ਰੋਟੈਸਟ ਹੋਇਆ ਵੈਨਕੂਵਰ ਆਰਟ ਗੈਲਰੀ ਦੇ ਵਿੱਚ, ਇਹ ਕੀਤਾ ਗਿਆ ਸੈਮੀਦੋਂ ਪੈਲਸਟੀਨੀਅਨ ਪ੍ਰਿਜ਼ਨਰ ਸੋਲੀਡੈਰਿਟੀ ਨੈਟਵਰਕ, ਇੱਕ ਇਹਨਾਂ ਨੇ ਇੱਕ ਰੈਲੀ ਔਰਗਨਾਈਜ਼ ਕੀਤੀ ਸੀ, ਇਹਦੇ ਵਿੱਚ ਕੈਨੇਡੀਅਨ ਫਲੈਗ ਬਰਨ ਕੀਤਾ ਗਿਆ, ਅਤੇ ਕਹਿੰਦੇ ਨੇ ਕਿ ਡੈਥ ਟੂ ਕੈਨੇਡਾ, ਡੈਥ ਟੂ US, ਡੈਥ ਟੂ ਇਜ਼ਰਾਈਲ ਵਗੈਰਾ ਦੇ ਨਾਅਰੇ ਲਾਏ ਗਏ। ਅਤੇ ਇੱਕ ਔਰਤ ਜਿਹਨੇ ਹੇਟਫੁੱਲ ਰੈਟਰਿਕ ਇਹ ਕੀਤਾ, ਉਹਨੇ ਨਾਲ ਇਹ ਵੀ ਕਿਹਾ ਕਿ ਵੀ ਆਰ ਹਿਜ਼ਬੁੱਲਾ, ਵੀ ਆਰ ਹਮਾਸ,
ਇਦਾਂ ਦੇ ਨਾਰੇ ਜਾਂ ਇਦਾਂ ਦੇ ਸਲੋਗਨਸ ਵਰਤੇ ਗਏ ਨੇ ਤੇ ਇਹ ਜਿਹੜੀ ਚੀਜ਼ ਹੈ ਇਹ ਕੈਨੇਡਾ ਦੇ ਲਈ ਇੱਕ ਹਾਨੀਕਾਰਕ ਚੀਜ਼ ਹੈ ਭਾਵੇਂ ਵੈਨਕੂਵਰ ਪੁਲਿਸ ਜਿਹੜੀ ਡਿਪਾਰਟਮੈਂਟ ਉਹਨਾਂ ਨੇ ਕਿਹਾ ਕਿ ਲੋਕਾਂ ਕੋਲ ਫੰਡਾਮੈਂਟਲ ਫਰੀਡਮ ਦਾ ਐਕਸਪ੍ਰੈਸ ਕਰਨ ਦਾ ਸੈਕਸ਼ਨ ਦਾ ਜਿਹੜਾ ਦੂਸਰਾ ਵਾ ਚਾਰਟ ਕੈਨੇਡੀਅਨ ਚਾਰਟਰ ਐਂਡ ਰਾਈਟਸ ਐਂਡ ਫਰੀਡਮ ਦਾ ਸੈਕਸ਼ਨ 2 ਉਹਦੇ ਅਧੀਨ ਉਹਨਾਂ ਕੋਲ ਹੱਕ ਹੈ ਅਤੇ ਪਰ ਉਹ ਰਿਵਿਊ ਕਰ ਰਹੇ ਨੇ ਜੇ ਕੋਈ ਕ੍ਰਿਮੀਨਲ ਇਹਨਾਂ ਦੇ ਉੱਤੇ ਕੋਈ ਕੇਸ ਲੱਗੇ ਜਾਂ ਕੋਈ ਬਣ ਸਕੇ ਅਤੇ ਵੈਸੇ ਜੇ ਦੇਖਿਆ ਜਾਵੇ ਤਾਂ ਸ਼ੈਰੋਲੈਟ ਕੇਟਸ ਜਿਹੜੀ ਇਸ ਪਾਰਟੀ ਇਸ ਗਰੁੱਪ ਦੀ ਡਾਇਰੈਕਟਰ ਹੈ ਉਹਨਾਂ ਨੂੰ ਪਹਿਲਾਂ ਵੀ ਅਰੈਸਟ ਕੀਤਾ ਗਿਆ ਅਤੇ ਉਸ ਤੋਂ ਬਾਅਦ ਹੁਣ ਉਹਨਾਂ ਦੇ ਉੱਤੇ ਸ਼ਾਇਦ ਇਨਵੈਸਟੀਗੇਸ਼ਨ ਦੁਆਰਾ ਹੋਵੇ ਪਰ ਅਜੇ ਤੱਕ ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ ਅਤੇ ਕੰਜ਼ਰਵੇਟਿਵ ਪਾਰਟੀ ਕਹਿ ਰਹੀ ਹੈ ਕਿ ਇਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕੀਤਾ ਜਾਵੇ ਜਿਵੇਂ ਹਮਾਸ ਅਤੇ ਹਿਜ਼ਬੁੱਲਾ ਨੂੰ ਕੀਤਾ ਦੇਖੋ ਅੱਗੇ ਇਹ ਪੋਲੀਟੀਕਲ ਡਿਸੀਜ਼ਨ ਨਹੀਂ ਹੁੰਦਾ ਨੈਸ਼ਨਲ ਸਿਕਿਉਰਿਟੀ ਸਰਵਿਸਿਜ਼ ਇਹ ਫੈਸਲਾ ਲੈਂਦੀਆਂ ਨੇ ਦੇਖੋ ਕਿ ਉਹ ਲੈਂਦੀਆਂ ਨੇ ਕਿ ਨਹੀਂ ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਥੈਂਕ ਯੂ ਜੀ ਇਸ ਦੇ ਨਾਲ ਹੀ ਮੈਨੂੰ ਅਵਨੀਤ ਸਿੰਘ ਤੇਜਾ ਨੂੰ ਵੀ ਦਿਓ ਇਜਾਜ਼ਤ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ ਤੁਹਾਡਾ ਆਪਣਾ ਤੁਹਾਡੇ ਲਈ